नमस्कार जी, सत श्री अकाल। मैं जसीमान ते न्यूज़ PHS ते आप सब दा स्वागत तुहाडे सितारे प्रोग्राम विच। जी हाँ, सितारियां दा प्रभाव जानदे आ आपां पंचांग तो। पंचांग के ग्रहां दी स्थिति गोचर विच चलदे होए सितारे, अज जो सितारियां दी स्थिति चल रही है, इसका प्रभाव सब जगह ते पैंदा है, नैगेटिव जां पॉजिटिव। इन्हां स्थितियां नूं कंट्रोल विच असीं नहीं कर सकते क्योंकि कुदरत दे नियम ने, पर इन्हां नूं सही करन दे लई यतन जरूर कर सकते हैं, जो कि एस्ट्रोलॉजी दे मुताबक करन ते सानूं इसका बहुत ही अच्छा पॉजिटिव प्रभाव मिल जाता है। शुरुआत करते हैं पंचांग तो। अज 29 जून 2020 दिन सोमवार है। तिथि की गल की जाए तो चानण पक्ष शुक्ल पक्ष की नौवीं तिथि चल रही है, ते नाल ही जो चंद्र राशि है शाम नू 6:27 तक चंद्रमा कन्या राशि विच ही चलनगे ते उस तो बाद तुला राशि विच चले जाणगे। नक्षत्र रहेगा जी चित्रा, जो के मंगल दा नक्षत्र है। अज वक्री गुरु गुरु महाराज जो वक्री चल रहे ने शनि दे नाल, मकर राशि विच अज रात नू देर रात तक धनु राशि विच वापस अपने घर आ जाणगे। 29-25 ते गुप्त नवरात्रे भी समाप्त हो जाणगे जी अज नौवीं तिथि वाले दिन। ते राहु काल दी गल कीती जावे तो सवेरे 7:30 तो 9 तक दा टाइम राहु काल दा रहेगा। इस जी पंचांग मुबारकां उन्हां नूं जिन्हां दा अज दे दिन जन्मदिन है जां शादी दी सालगिरह है। जो भी तुसीं करना चाहुंदे हो ओह ते अपने मन विच धारना ही चाहीदा, दृढ़ इरादे नाल कीता होया, यानी कॉन्फिडेंस नाल पूरे अपने इरादे नूं होल्ड करके जो तुसीं कम करदे हो उसका रिजल्ट हमेशा ही अच्छा आउंदा है। अपने आत्मिक बल नूं हमेशा बना के रखो ते नाल तुसीं दान करना है तां अपने वेट दे मुताबक कणक जां चौल किसे जरूरतमंद नूं दे सकदे हो। शुरुआत तुहाडे सितारियां दी, सब तों पहला एरिस मेष राशि वालियां दा। अज दा दिन चंद्रमा ते उत्थे ही विराजमान है, पर मंगल दा नक्षत्र आ गया अज। मंगल जो तुहाडे लगन दा मालिक है, कॉन्फिडेंस लैवल अच्छा रहेगा, विरोधी दबे रहणगे, किसी पुराने रोग नूं लैके जो टेंशन परेशानी हुई सी अज बिल्कुल ठीक हो जाएगी ते बांह दे दर्द तों भी थोड़ी रिलैक्स जरूर मिलेगी। थोड़ी घबराहट जिही जरूर मन विच रहेगी पर मंगल ने तुहानूं अच्छा ही फल देना है। किसी तों रुकिया होया पैसा तुसीं मंग सकदे हो। कम्मां कारां दी स्थिति अच्छी हो जाएगी, मत्थे ते चंदन जरूर लगा लवो। टॉरस यानी ब्रिक राशि वालियां दे जी, चंदन सोच स्थान ਚ ਹੀ ਬਰਾਜਮਾਨ ਰਹੇਗਾ ਅੱਜ ਵੀ ਰਾਤ ਸ਼ਾਮ ਤੱਕ ਤੇ ਉਸ ਤੋਂ ਬਾਅਦ ਜ਼ਰੂਰ ਛੇਵੇਂ ਜਾਵੇਗਾ। ਔਲਾਦ ਨੂੰ ਲੈ ਕੇ ਨਾ ਔਲਾਦ ਦੇ ਨਾਲ ਕਹਿਆ ਸੁਣੀ ਤੁਹਾਡੀ ਵੱਧ ਸਕਦੀ ਹੈ, ਥੋੜ੍ਹਾ ਧਿਆਨ ਰੱਖਣਾ ਹੈ। ਮੰਗਲ ਤੁਹਾਡਾ ਮਿੱਤਰ ਨਹੀਂ ਹੈ, 12ਵੇਂ ਖਾਨੇ ਦਾ ਮਾਲਕ ਹੈ, ਖੱਜਲ ਖਵਾਰੀ ਦੇਵੇਗਾ ਹੀ। ਇਸ ਕਰਕੇ ਤੁਸੀਂ ਐਵੇਂ ਹੀ ਕਿਸੇ ਨਾਲ ਬਿਲਕੁਲ ਨਹੀਂ ਉਲਝਣਾ ਤੇ ਆਪਣੇ ਮਨ 'ਚ ਸ਼ਾਂਤੀ ਬਣਾ ਕੇ ਰੱਖਣੀ ਹੈ। ਪ੍ਰੇਮ ਸੰਬੰਧਾਂ ਵਿੱਚ ਮਨ ਮਟਾਵ ਵੱਧ ਸਕਦਾ ਹੈ, ਖੂਬ ਸਾਰਾ ਪਾਣੀ ਪੀਣ ਤੇ ਚੰਦਰ ਦਾ ਅੱਛਾ ਫਲ ਮਿਲੇਗਾ। ਜੈਮਨੀ ਮਿਥੁਨ ਰਾਸ਼ੀ ਵਾਲਿਆਂ ਦੇ ਜੀ, ਜੋ ਮੰਗਲ ਹੈ ਮਿੱਤਰ ਨਹੀਂ ਹੈ, ਨਕਸ਼ਤਰ ਸੁੱਖ ਸਥਾਨ ਵਿੱਚ ਮਾਤਾ ਦੀ ਸਿਹਤ ਨੂੰ ਖਰਾਬ ਕਰ ਸਕਦਾ ਹੈ ਤੇ ਸੁੱਖਾਂ ਲਈ ਜੋ ਤੁਸੀਂ ਜ਼ਿਆਦਾ ਯਤਨ ਕਰ ਰਹੇ ਹੋ ਜਾਂ ਕਿਸੇ ਦਾ ਪੈਸਾ ਕੋਈ ਲੈਣਾ ਦੇਣਾ ਹੈ ਤੇ ਉਸਦੀ ਪਰੇਸ਼ਾਨੀ ਦਿਮਾਗ ਤੇ ਰਵੇਗੀ। ਰਾਹੂ ਲਗਨ ਵਿੱਚ ਹੈ, ਤੁਹਾਡੇ ਓਵਰ ਕੌਨਫੀਡੈਂਸ ਕਰਕੇ ਕੋਈ ਨੁਕਸਾਨ ਵੀ ਹੋ ਸਕਦਾ ਹੈ, ਨਿਮਰਤਾ ਜ਼ਰੂਰ ਬਣਾ ਕੇ ਰੱਖਣੀ ਹੈ, ਕੇਸਰ ਮੱਥੇ ਤੇ ਲਗਾ ਲੈਣਾ ਤੇ ਕਰੀਮ ਕਲਰ ਪਹਿਨ ਲੈਣਾ ਹੈ। ਗੱਲ ਕਰੀਏ ਜੀ ਆਪਾਂ ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੀ, ਜੋ ਚੰਦਰਮਾ ਦੀ ਸਥਿਤੀ ਹੈ ਉਹ ਚੱਲ ਰਹੀ ਹੈ ਰਾਸ਼ੀ ਤੋਂ ਤੀਸਰੇ ਤੇ ਮੰਗਲ ਦਾ ਨਕਸ਼ਤਰ ਮਿੱਤਰ ਹੀ ਹੈ। ਸਾਹਮਣੇ ਗੁਰੂ ਤੇ ਸ਼ਨੀ ਚੱਲ ਰਹੇ ਨੇ ਤੇ ਗੁਰੂ ਅੱਜ 7ਵੇਂ ਸਥਾਨ ਤੋਂ ਨਿਕਲ ਕੇ ਜੋ 6ਵੇਂ ਸਥਾਨ ਵਿੱਚ ਆ ਰਹੇ ਨੇ ਉਹ ਕੋਈ ਜ਼ਿਆਦਾ, ਕਿਉਂਕਿ ਉੱਤਰਾਸਾੜਾ ਨਕਸ਼ਤਰ ਵਿੱਚ ਜਾਣਗੇ, ਇਸ ਕਰਕੇ 6ਵੇਂ ਬ੍ਰਹਸਪਤ ਕੀਮਤੀ ਚੀਜ਼ਾਂ ਨੂੰ ਸੰਭਾਲਣਾ, ਪੈਰ ਤੇ ਗਿੱਟੇ ਤੇ ਸੱਟ ਨਾ ਲੱਗੇ ਇਸ ਚੀਜ਼ ਦਾ ਧਿਆਨ ਰੱਖੋਗੇ, ਦਿਨ ਅੱਛਾ ਹੀ ਜਾਏਗਾ। ਮੰਗਲ ਦਾ ਨਕਸ਼ਤਰ ਮਿੱਤਰ ਹੀ ਹੈ, ਹਿੰਮਤ ਪੂਰੀ ਤਰ੍ਹਾਂ ਬਣੀ ਰਹੇਗੀ, ਪ੍ਰਾਪਰਟੀ ਨਾਲ ਸੰਬੰਧਿਤ ਕੰਮਾਂ ਵਿੱਚ ਸਫਲਤਾ ਮਿਲੇਗੀ। ਲੀਓ ਯਾਨੀ ਸਿੰਘ ਰਾਸ਼ੀ ਵਾਲਿਆਂ ਦੇ ਜੀ, ਚੰਦਰਮਾ ਦੂਸਰੇ ਬਿਰਾਜਮਾਨ ਤੇ ਮੰਗਲ ਜੋ ਤੁਹਾਡੇ ਕਿਸਮਤ ਸਥਾਨ ਦਾ ਮਾਲਕ ਹੈ ਪਰ ਰਾਸ਼ੀ ਤੋਂ 8ਵੇਂ ਚੱਲ ਰਿਹਾ ਹੈ, ਛੋਟੇ ਜਾਂ ਵੱਡੇ ਭਾਈ ਭੈਣ ਦੀ ਸਿਹਤ ਖਰਾਬ ਹੋ ਸਕਦੀ ਹੈ। ਕੰਮਾਂ ਕਾਰਾਂ ਵਿੱਚ ਸਲੋ ਜ਼ਰੂਰ ਚੱਲੇਗਾ ਕੰਮ, ਪਰ ਇਹ ਜੇ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਪੈਸੇ ਦਾ ਲੈਣ ਦੇਣ ਧਿਆਨ ਨਾ ਕਰੋ, ਖਰਚੇ ਹੋਏ ਪੈਸੇ ਰਿਕਵਰੀ ਪੂਰੀ ਕਰ ਜਾਣਗੇ ਜ਼ਿਆਦਾ ਕੰਜੂਸੀ ਕਰਨ ਤੇ, ਕਿਉਂਕਿ ਚੰਦਰਮਾ ਮੰਗਲ ਦੀ ਦ੍ਰਿਸ਼ਟੀ ਵੀ ਪੈ ਰਹੀ ਹੈ ਕੰਜੂਸੀ ਕਰਨ ਤੇ, ਕਿਸੇ ਹੋਰ ਪਾਸੇ ਉਹ ਪੈਸਾ ਲੱਗ ਜਾਏਗਾ। ਕੀ ਕਰਨਾ ਹੈ ਤੁਸੀਂ, ਕੋਸ਼ਿਸ਼ ਕਰੋ ਚੌਲਾਂ ਦਾ ਦਾਣ ਜਾਂ ਮੱਥੇ ਤੇ ਦੁੱਧ ਲਗਾ ਕੇ ਹੀ ਘਰੋਂ ਜਾਓ।
ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਜੀ ਲਗਨ ਵਿੱਚ ਚੰਦਰਮਾ ਮੰਗਲ ਮਿੱਤਰ ਨਹੀਂ ਹੈ, ਪਰਿਵਾਰ ਵਿੱਚ ਉਲਝੇਵਾਂ ਵੱਧ ਸਕਦਾ ਹੈ ਕਿਉਂਕਿ ਮੰਗਲ ਤੁਹਾਡੇ 8ਵੇਂ ਖਾਨੇ ਦਾ ਮਾਲਕ ਹੈ ਤੇ ਤੁਹਾਡੇ 7ਵੇਂ ਸਥਾਨ ਵਿੱਚ ਬਿਰਾਜਮਾਨ ਹੈ। ਪਤਨੀ ਦੀ ਸਿਹਤ ਖਰਾਬ ਹੋ ਸਕਦੀ ਹੈ, ਉਸ ਦੇ ਨਾਲ ਛੋਟੀ ਛੋਟੀ ਗੱਲ ਤੇ ਕੋਈ ਨਾ ਕੋਈ ਉਲਝੇਵਾਂ ਕੀਜੀਆ, ਗੁੱਸਾ ਜਾਨੀ ਘਰ ਦਾ ਮਾਹੌਲ ਤੁਹਾਨੂੰ ਸਹੀ ਰੱਖਣਾ ਹੈ। ਇਸ ਚੀਜ਼ ਦਾ ਧਿਆਨ ਰੱਖੋਗੇ ਤਾਂ ਪਰਿਵਾਰ ਵਿੱਚ ਸ਼ਾਂਤੀ ਬਣੀ ਰਹੇਗੀ। ਪਤਨੀ ਦੀ ਸਿਹਤ ਖਰਾਬ ਅਗਰ ਚੱਲ ਰਹੀ ਹੋਵੇ ਤਾਂ ਤੁਸੀਂ ਮੰਗਲ ਨੂੰ ਸਹੀ ਕਰਨ ਲਈ ਸ਼ਹਿਦ ਦਾ ਸੇਵਨ ਉਹਨਾਂ ਨੂੰ ਕਰਵਾ ਸਕਦੇ ਹੋ। ਲਿਬਰਾ ਜਾਨੀ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਗੱਦਾਂ ਜੀ, ਚੰਦਰ ਰਾਤ ਤੱਕ 12ਵੇਂ ਹੀ ਰਹੇਗਾ ਤੇ ਜਦੋਂ ਲਗਨ ਵਿੱਚ ਆ ਜਾਏਗਾ ਤਾਂ ਜੋ ਖੱਚਲ ਖਵਾਰੀ, ਪਰੇਸ਼ਾਨੀ, ਦਿਮਾਗੀ ਟੈਨਸ਼ਨ ਜਾਂ ਰਿਸ਼ਤਿਆਂ ਵਿੱਚ ਥੋੜਾ ਮਨ ਮੁਟਾਵ ਹੋਇਆ ਉਸ ਤੋਂ ਤੁਹਾਨੂੰ ਰਿਲੈਕਸ ਮਿਲ ਜਾਏਗੀ। ਇਸ ਦੇ ਲਈ ਇੰਤਜ਼ਾਰ ਤੇ ਕਰਨਾ ਹੀ ਚਾਹੀਦਾ, ਪਰ ਮਿੱਤਰ ਦੇ ਘਰ ਵਿੱਚ ਚੰਦਰਮਾ ਜ਼ਿਆਦਾ ਨੁਕਸਾਨ ਨਹੀਂ ਕਰੇਗਾ। ਕਿਸਮਤ ਦੇ ਭਰੋਸੇ ਕੋਈ ਕੰਮ ਨਾ ਛੱਡੋ, ਕਰਮ ਜ਼ਰੂਰ ਕਰੋ ਤੇ ਕਿਸੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰੋ। ਸ਼ੁਕਰ ਸਭ ਗ੍ਰਹੀ ਹੈ ਤੇ ਸ਼ੁਕਰ ਨੂੰ ਅੱਛਾ ਕਰਨ ਦੇ ਲਈ ਖੂਬ ਸਾਰਾ ਪਰਫਿਊਮ ਲਾਓ। ਸਕਾਰਪੀਓ ਜਾਨੀ ਵਿਰਸ਼ਚਿਕ ਰਾਸ਼ੀ ਵਾਲਿਆਂ ਦੇ ਜੀ, ਚੰਦਰ ਅੱਜ ਵੀ ਇਨਕਮ ਸਥਾਨ ਵਿੱਚ ਤੇ ਹੁਣ ਆ ਗਿਆ ਮੰਗਲ ਦਾ ਨਕਸ਼ਤਰ ਤੇ ਮੰਗਲ ਤੁਹਾਡੇ ਲਗਨ ਦਾ ਤੇ ਤੁਹਾਡੇ 6ਵੇਂ ਖਾਨੇ ਦਾ ਮਾਲਕ। ਰੋਗ ਬਿਮਾਰੀ ਤੋਂ ਤੇ ਤੁਹਾਨੂੰ ਪੂਰੀ ਤਰ੍ਹਾਂ ਰਿਲੈਕਸ ਮਿਲ ਜਾਣੀ ਹੈ, ਪੇਟ ਠੀਕ ਹੋ ਜਾਏਗਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਅਗਰ ਬਾਂਹ ਵਿੱਚ ਕੋਈ ਦਰਦ ਚੱਲ ਰਿਹਾ ਸੀ ਤਾਂ ਉਹ ਵੀ ਅੱਛਾ, ਘਰ ਵਿੱਚ ਕੋਈ ਕੰਸਟਰਕਸ਼ਨ ਦਾ ਕੰਮ ਕਰਾ ਸਕਦੇ ਹੋ ਤੁਸੀਂ, ਅੱਛਾ ਰਹੇਗਾ। ਥੋੜੀ ਕੈਸ਼ ਇਨ ਹੈਂਡ ਦੀ ਕਮੀ ਜ਼ਰੂਰ ਚੱਲ ਰਹੀ ਹੈ, ਪਰ ਕੰਮਾਂ ਕਾਰਾਂ ਵਿੱਚ ਕੋਈ ਰੁਕਾਵਟ ਨਹੀਂ ਹੋਏਗੀ। ਮੱਥੇ ਤੇ ਕੇਸਰ ਜ਼ਰੂਰ ਲਗਾ ਲੈਣਾ ਹੈ। ਸੈਜੀਟੇਰੀਅਸ ਜਾਨੀ ਧਨੂ ਰਾਸ਼ੀ ਵਾਲਿਆਂ ਦੇ ਜੀ, ਅੱਜ ਦਾ ਦਿਨ ਕੇਤੂ ਲਗਨ ਵਿੱਚ ਚੱਲ ਰਿਹਾ ਹੈ ਤੇ ਸੂਰਜ, ਬੁੱਧ ਤੇ ਰਾਹੂ ਚੱਲ ਰਹੇ ਨੇ 7ਵੇਂ, ਇਸ ਕਰਕੇ ਤੁਹਾਨੂੰ ਗੁੱਸਾ ਤੇ ਕੁਝ ਜ਼ਿਆਦਾ ਆ ਰਿਹਾ ਹੈ। ਠੀਕ ਹੈ, ਸ਼ੁੱਕਰ 6ਵੇਂ ਹੋਣ ਕਰਕੇ ਥੋੜੀ ਸਕਿਨ ਪ੍ਰੋਬਲਮ, ਅਲਰਜੀ ਵੀ ਤੰਗ ਕਰ ਰਹੀ ਹੈ ਤੇ ਅੱਜ ਬ੍ਰਹਿਸਪਤ ਨੇ ਰਾਤ ਨੂੰ ਲਗਨ ਵਿੱਚ ਆ ਜਾਣਾ ਹੈ। ਧਾਰਮਿਕ ਕੰਮਾਂ ਵਿੱਚ ਰੁਚੀ ਵੱਧ ਜਾਣੀ ਹੈ। ਬ੍ਰਹਿਸਪਤ ਨੇ ਸਵਗ੍ਰਹੀ ਹੋ ਕੇ ਅੱਛਾ ਹੀ ਕਰਨਾ, ਪਰ ਜਦੋਂ ਬ੍ਰਹਿਸਪਤ ਸਵਗ੍ਰਹੀ ਹੋ ਰਿਹਾ ਤੇ ਸੂਰਜ, ਬੁੱਧ ਤੇ ਰਾਹੂ ਤੇ ਦ੍ਰਿਸ਼ਟੀ ਵੀ ਪਾ ਰਿਹਾ। ਸੂਰਜ ਭਾਵੇਂ ਮਿੱਤਰ ਹੈ ਪਰ ਬੁੱਧ ਰਾਹੂ ਮਿੱਤਰ ਨਹੀਂ, ਇਸ ਕਰਕੇ ਆਪਣੀ ਅੰਦਰੂਨੀ ਨਾੜਾਂ ਦੀ, ਮੋਟਾਪੇ ਦੀ, ਆਪਣੀ ਸਿਹਤ ਦਾ ਧਿਆਨ ਜ਼ਰੂਰ ਰੱਖਣਾ ਤੁਸੀਂ। ਕੈਪਰੀਕੋਰਨ ਮਕਰ ਰਾਸ਼ੀ ਵਾਲਿਆਂ ਦਾ ਜੀ, ਅੱਜ ਦਾ ਦਿਨ ਅੱਛਾ ਜਾਏਗਾ। ਮੰਗਲ ਭਾਵੇਂ ਮਿੱਤਰ ਨਹੀਂ ਹੈ ਪਰ ਫਿਰ ਵੀ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ ਮੰਗਲ, ਤੇ ਨਾਲ ਹੀ ਮਾਲਕ ਹੈ ਜੀ ਤੁਹਾਡੇ 11ਵੇਂ ਖਾਨੇ ਦਾ ਯਾਨੀ ਇਨਕਮ ਸਥਾਨ ਦਾ। ਇਨਕਮ ਜੋ ਹੈ ਤੁਹਾਡੀ ਭਾਵੇਂ ਘੱਟ ਹੀ ਹੋਵੇ ਪਰ ਉਸਦਾ ਨੁਕਸਾਨ ਯਾਨੀ ਕਿਸੇ ਗਲਤ ਜਗ੍ਹਾ ਤੇ ਇਨਕਮ ਨਹੀਂ ਲੱਗੇਗੀ। ਵਿਰੋਧੀ ਵੀ ਦਬੇ ਰਹਿਣਗੇ ਪਰ ਲੱਤਾਂ ਪੈਰਾਂ ਵਿੱਚ ਦਰਦ, ਹੱਡੀਆਂ ਜੋੜਾਂ ਦੀ ਪ੍ਰੋਬਲਮ ਜ਼ਿਆਦਾ ਤੰਗ ਕਰ ਸਕਦੀ ਹੈ। ਇਸ ਦੇ ਲਈ ਤੁਸੀਂ ਕਾਲੇ ਰੰਗ ਤੋਂ ਪਰਹੇਜ਼ ਕਰਨਾ ਹੈ ਤੇ ਮੱਥੇ ਤੇ ਦੁੱਧ ਲਗਾ ਲੈਣਾ। ਸ਼ਨੀ ਨੂੰ ਅੱਛਾ ਕਰਨ ਲਈ ਚੰਦਰ ਕਾਇਮ ਕਰ ਲਓਗੇ ਤਾਂ ਅੱਛਾ ਪੋਜ਼ਿਟਿਵ ਰਿਜ਼ਲਟ ਮਿਲੇਗਾ। ਅਕਾਉਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਜੀ, ਚੰਦਰ ਰਾਸ਼ੀ ਤੋਂ ਚੱਲ ਰਿਹਾ 8ਵੇਂ ਯਾਨੀ ਡਾਊਨ ਤੇ ਮੰਗਲ ਦਾ ਨਕਸ਼ਤਰ। ਮੰਗਲ ਤੁਹਾਡੇ 10ਵੇਂ ਖਾਨੇ ਦਾ ਮਾਲਕ। ਸਰਕਾਰੀ ਤੌਰ ਤੇ ਅਗਰ ਤੁਸੀਂ ਕੋਈ ਜੌਬ ਕਰਦੇ ਹੋ ਬਹੁਤ ਧਿਆਨ ਨਾ ਕਰੋ, ਕੋਈ ਐਲੀਗੇਸ਼ਨ ਤੋਹਮਤ ਜਾਂ ਸਰਕਾਰ ਪੁਲਿਸ ਨਾਲ ਕੋਈ ਵੀ ਤੁਹਾਡਾ ਉਲਝੇਵਾਂ ਵੱਧ ਸਕਦਾ ਹੈ। ਇਸ ਚੀਜ਼ ਤੋਂ ਬਚ ਕੇ ਰਹਿਣਾ, ਕਿਸੇ ਦੀ ਗਵਾਹੀ ਐਵੇਂ ਹੀ ਬਿਨਾਂ ਜਾਣੇ ਅਣਜਾਣੇ 'ਚ ਨਾ ਲਓ, ਨਹੀਂ ਤਾਂ ਉਲਝ ਜਾਓਗੇ ਤੁਸੀਂ ਆਪਣੇ ਹੀ ਕਿਤੇ ਕੰਮਾਂ ਵਿੱਚ, ਕਿਉਂਕਿ ਮੰਗਲ ਜੋ ਹੈ ਉਹ ਤੁਹਾਡਾ ਮਿੱਤਰ ਗ੍ਰਹਿ ਨਹੀਂ ਹੈ ਤੇ ਬਿਰਾਜਮਾਨ ਹੈ ਦੂਸਰੇ ਸਥਾਨ ਵਿੱਚ। ਮਿੱਠੇ ਦਾ ਦਾਨ ਕਰਨਾ, ਹਨੂੰਮਾਨ ਜੀ ਚੜਾਉਣਾ ਜਾਂ ਨਾਰੀਅਲ ਚੜਾਉਣਾ ਤੁਹਾਨੂੰ ਸ਼ੁਭਤਾ ਦੇਵੇਗਾ। ਮਨ ਨੂੰ ਕੰਟਰੋਲ ਜ਼ਰੂਰ ਰੱਖਣਾ, ਐਲੀਗੇਸ਼ਨ ਤੋਹਮਤ ਤੋਂ ਬਚ ਜਾਣਾ ਹੈ। ਪਾਇਸੀ ਯਾਨੀ ਮੀਨ ਰਾਸ਼ੀ ਵਾਲਿਆਂ ਦਾ ਜੀ, ਅੱਛਾ ਹੋ ਜਾਏਗਾ ਕਿਉਂਕਿ ਬ੍ਰਹਿਸਪਤ ਤੁਹਾਡੇ ਰਾਸ਼ੀ ਦਾ ਮਾਲਕ ਹੈ ਤੇ 10ਵੇਂ ਜਾ ਰਿਹਾ ਹੈ। ਬ੍ਰਹਿਸਪਤ ਦਾ 10ਵੇਂ ਬੈਠਣਾ ਪੋਜ਼ਿਟਿਵਿਟੀ ਤੇ ਦਏਗਾ ਜ਼ਰੂਰ, ਧਨ ਲਈ ਅੱਛਾ ਹੋ ਜਾਏਗਾ, ਪਰ ਸਿਹਤ ਤੁਹਾਡੀ ਖਰਾਬ ਹੋ ਸਕਦੀ ਹੈ ਕਿਉਂਕਿ ਬੁੱਧ ਤੇ ਰਾਹੂ ਦੀ ਦ੍ਰਿਸ਼ਟੀ ਰਹੇਗੀ ਬ੍ਰਹਿਸਪਤ ਦੇ ਉੱਤੇ। ਸਿਹਤ ਦਾ ਧਿਆਨ ਰੱਖਣਾ ਹੈ, ਜ਼ਿਆਦਾ ਗੁੱਸਾ ਨਹੀਂ ਕਰਨਾ। ਬੀਪੀ ਅਗਰ ਦੀ ਬੀਪੀ ਵਗੈਰਾ ਦੀ ਅਗਰ ਕੋਈ ਪ੍ਰੋਬਲਮ ਹੈ ਤਾਂ ਰੈਗੂਲਰ ਚੈੱਕ ਕਰਾਉਣ ਦੇ ਰਹਿਣਾ ਚਾਹੀਦਾ। ਥੋੜ੍ਹੇ ਦਿਨ ਲਈ ਲਾਲ ਰੰਗ ਤੋਂ ਪਰਹੇਜ਼ ਕਰੋ ਤੇ ਦੁੱਧ ਮਲ ਕੇ ਜ਼ਰੂਰ ਨਹਾਓ। ਪੋਜ਼ਿਟਿਵਿਟੀ ਆਏਗੀ, ਚੰਦਰਮਾ ਬਿਲਕੁਲ ਸਾਹਮਣੇ ਹੈ, 8ਵੇਂ ਜਾ ਰਿਹਾ ਹੈ, ਇਸ ਕਰਕੇ ਧਿਆਨ ਰੱਖਣਾ ਤੇ ਜ਼ਰੂਰੀ ਹੈ। ਉਦਾਸੀ ਤੋਂ ਬਚ ਕੇ ਰਹਿਣਾ ਹੈ, ਨਹੀਂ ਤਾਂ ਡਿਪਰੈਸ਼ਨ ਵਾਲੇ ਹਾਲਾਤ ਪੈਦਾ ਹੋ ਜਾਣਗੇ। ਅੱਛਾ ਰਹੇਗਾ, ਘਰ ਵਿੱਚ ਮਾਤਾ ਪਿਤਾ ਦੇ ਪੈਰੀਂ ਹੱਥ ਲਗਾਉਂਦੇ ਰਹੋ। ਇਹ ਸੀ ਜੀ ਤੁਹਾਡੇ ਸਿਤਾਰੇ ਮੇਸ਼ ਤੋਂ ਲੈ ਕੇ ਮੀਨ ਰਾਸ਼ੀ ਵਿੱਚ ਬੈਠ ਕੇ ਵਾਸਤੂ ਦੇ ਹਿਸਾਬ ਨਾਲ ਅਸੀਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ, ਬੜੇ ਹੀ ਅੱਛੇ ਨੇ ਜੀ, ਤੁਸੀਂ ਇਸ ਨੂੰ ਯੂਜ਼ ਕਰਕੇ ਦੇਖੋ, ਬੜਾ ਅੱਛਾ ਪੋਜ਼ਿਟਿਵ ਰਿਜ਼ਲਟ ਤੇ ਇਹ ਜੋ ਤਬਦੀਲੀਆਂ ਤੁਸੀਂ ਕਰੋਗੇ ਇਸ ਦਾ ਵੀ ਤੁਹਾਨੂੰ ਅਨੁਭਵ ਹੌਲੀ ਹੌਲੀ ਹੋਵੇਗਾ ਤੇ ਇਸਦਾ ਆਨੰਦ ਵੀ ਤੁਸੀਂ ਮਾਣੋਗੇ। ਕੀ ਕਰਨਾ ਚਾਹੀਦਾ, ਇੱਕ ਹੋਰ ਜੋ ਜ਼ਰੂਰੀ ਚੀਜ਼ ਹੈ, ਹਮੇਸ਼ਾ ਹੀ ਬਾਥਰੂਮ ਦੇ ਵਿੱਚ ਐਗਜ਼ੌਸਟ ਫੈਨ ਲਗਾਉਣਾ ਹੀ ਚਾਹੀਦਾ ਹੈ ਤਾਂ ਕਿ ਉੱਥੇ ਜ਼ਿਆਦਾ ਨੈਗੇਟਿਵਿਟੀ ਜਾਂ ਬਦਬੂ ਵਗੈਰਾ ਦਾ ਕੁਛ ਵੀ ਉੱਥੇ ਨਾ ਹੋਵੇ। ਇਸ ਦੇ ਲਈ ਐਗਜ਼ੌਸਟ ਫੈਨ ਕਿਸੇ ਵੀ ਦਿਸ਼ਾ ਵਿੱਚ ਲਗਾ ਸਕਦੇ ਹੋ, ਅਗਰ ਵਾਵਿਆ ਕੋਣ ਵਿੱਚ ਲਗਾਓ ਤਾਂ ਬਹੁਤ ਹੀ ਅੱਛਾ। ਵਾਵਿਆ ਕੋਣ ਹੁੰਦਾ ਹੈ ਜੀ, ਪੱਛਮ ਤੇ ਉੱਤਰ ਦਾ ਕੋਨਾ, ਉਸ ਜਗ੍ਹਾ ਤੇ ਤੁਸੀਂ ਇੱਕ ਐਗਜ਼ੌਸਟ ਫੈਨ ਵਾਸ਼ਰੂਮ ਵਿੱਚ ਜ਼ਰੂਰ ਲਗਾਓ। ਵਾਸਤੂ ਦੇ ਹਿਸਾਬ ਨਾਲ ਇਹ
चंगा मन्या जांदा है। हुण दो इजाजत परमात्मा करे आप सब दा आज दा दिन बहुत अच्छा जावे। खुश रहो, मुस्कुराते रहो। नमस्कार।